नजरा भट्टी रिपोर्टर डुगडुगी स्पीकिंग। मसेरा और नजरे भट्टी का दौरा खबरजार हजे चल रहा है ते तुहानू पता है कि खबरजार की टीम कोई निक्की मोटी तो है नहीं, सारी इकट्ठी करो ते पांच टब्बर बन जाते हैं। टब्बर मीनस फैमिली, ते इस फैमिली का बाहर जिंदे मोढ़ियां ते ओ ए बाऊ आफताब इकबाल। ते बाऊ आफताब इकबाल नाल तुहाडी मुलाकात जरूर करवावांगे, एक दिन जरूर आएगा नजरा भट्टी विद आफताब इकबाल। ओ तो बाद दी गल है ना, पहले जिहड़ा चस्कूटा तुहाडे वास्ते पिया पहले ओ तो लवो ना, आओ। आओ आओ, आ तो कोई मेरे ख्याल ना चंगी महंगी शह पई है। ओह वेरी नाइस, विच फोटू शोटू तो आउंदी भी उसी, एवें तो नहीं ना रौला रप्पा। बनी बनी, किसके साथ आए आप यहाँ पे? ओ भाई, आपने इसको पूछे बगैर हाथ क्यों लगाया? और मैं वैसे विंदा पिया भाई है ना, की बला की ये चेक पे करता। आपको पता कैमरे को किसी से पूछे बगैर हाथ नहीं लगाते, यहाँ तक कि असिस्टेंट को भी अलाउ नहीं। और भाई जान मैं एड्डा भी कमड़ा नहीं, मैंने पता है 1800 का कैमरा है की हमें 200 का हाथ नहीं जाए। किसके साथ आया ये अंदर? और भाई साहब इधर मेरे लिए नजरा भट्टी रिपोर्टर डुगडुगी स्पीकिंग। अच्छा हूँ पता लगा है, मैं फिर भी नहीं, कौन है तुम? इसको बाहर निकालो यहाँ से जल्दी, और ये कैमरा हटाओ यहाँ से। पहला बंदा है जे मेरी इंसल्ट कर छड़ीए। चलो खैर नाल खैर, आप किसी होर दे लगे चलने हैं, कोई नहीं मसला, बिस्ती तो वट ते पई है, कोई रोड़ा नहीं। आओ अगा वेने हैं। अस्सलाम वालेकुम। वालेकुम सलाम। एडा सोची क्यों मामा इकबाल क्यों बने हो? खैर ना खैर। नजरा भट्टी कैसे हैं आप? ठीक हैं? ओ माशाल्लाह, आप तो उर्दू की दसें चाड़ रहे हैं जी। दसें? ये क्या होता है? मेरा मतलब है भी उर्दू पे ठोकते हैं आप। हाँ नहीं, मैं उर्दू भी बोलता हूँ और पंजाबी भी, ये हमारी मदर लैंग्वेज है। और आप सुनाए, माशाल्लाह आज बड़ा बमार तोतेर का सूट पाया है। वैसे मैनू इन्हों को यही उम्मीद आई जी गल तुर पई है। कैसे हैं नजरा भट्टी? आपको बड़ी मुबारक हो, आपका जो शो है माशाल्लाह वो कामयाबियों के झंडे गाड़ रहा है। बाबू आप सिर्फ मसेरा नू ना थोड़ा जहा हसावी खिडावी दा, बिच स्कूटे जो लेने ने। चस्कूटा? चस्कूटा चसा नहीं समझे, आ जेड़ा थानू मिल पाए ने चासी लई इन्हें, होर की किता इन्हें? ठीक है, चासी लई है। चासी लई है जस्कूटा। दो दिन तू तेरे मगर लगा हुआ। मेरे मगर लगा हुआ है? माशाल्लाह ए तो जांगली तू यकदम पठान बन गया बंदा। बंदा जावे किहड़े पासे, ए कोई अल्लाह माफी देवे असी को वेले हत्थी नहीं इत्थे आए होए, कानून भी साडे नाल है। अस्सलाम वालेकुम। वालेकुम अस्सलाम जी, क्या हाल है आपका? बिस्मिल्लाह करा, तुसी बाजी आराम नाल बहो, मैं झट ठहर के आउना। ए की कीता है इंदे गले नु? देखो जी, बस जदों दी हुकूमत चेंज हुई है पुलिस दा ए हाल हो गया, यानी तब्दीली डायरेक्ट गले ते पै गई। हां तब्दीली। ओहो नहीं नहीं, बोल पहने वाल होगी। आओ, मेरा कैरेक्टर था। अस्सलाम वालेकुम। अच्छा जी, वालेकुम सलाम। वैसे पहले मुझे ये बताइए, बड़ी तैयारी करके आए हैं आप, लगता है हमारे सेट के साथ मैचिंग करके, हमारे सेट का भी यही कलर है, आप मैचिंग करके आ रहे हैं। मैं आके थोड़ा जा कानून नहीं इंप्रेस कर लवीए। नजरा भट्टी तुहानू पता है मुड़े एवें ऑथेंटिक जगह ते तां मैनू वैसे वड़न ही कोई नहीं दिंदा, पहली बारी होया है। यहां कैसे आ गए आप? ये ऑथेंटिक है? यहां किसने आपको आने दिया? ये मेरे मसेर हैं, ऑल इज मसेर। यहाँ पे आप बड़े आज मुकम्मल तैयारी के साथ आए हैं। हाँ जी, ये पिछू गलिया ही नेताम आया। अच्छा, उन्होंने कर लिया? उन्होंने गलिया, उन्होंने क्या भी जाओ ते जाके ना जेड़े खबरदार दे पिछे बह के जिनियां गप्पा ठप्पा लगदियां पेंदियां ने, जिवें हुण तुसीं बैठे आ उत्तू मैं आ गया, अस्सलाम वालेकुम, इवें मेरा दिल आ भी अज उत्तू फदना। तुहाडे वर्गे बंदे उत्तू ही आउंदे ने। ठीक है जी, ओ मेरा मकसद गल करन दा कि तुहाडा माशाल्लाह बड़ा करैक्टर है, फेमस होया जी है। परी का करैक्टर है मेरा, वैसे मेरा नाम मायरा है, और लोगों की तरफ से सबसे ज़्यादा रिस्पांस मुझे इसी कैरेक्टर की तरफ से मिलता है, बहुत ज़्यादा अप्रिशिएट करते हैं, सो उनका प्यार है। नहीं तो वैसे तुझे गले शले का इलाज भी कराओ ना, कोई निरा प्यार ही नहीं लगे बतो। ये मैं आवाज़ बनाती हूँ, आवाज़ निकालती हूँ भी, ऐसी असल में आवाज़ नहीं है मेरी। ओ, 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 अच्छा अच्छा अच्छा, मैं बेड़ी बुट गई, मैं परेशान हो गया, मैं क्या पता नहीं रबू इवें काम में। अच्छा, ऐसा सिस्टम नहीं। अबे मखत मारे क्या हो गया तुझे? लो यकदम लेके मैनू कराची वड़ गई।
ਭਾਈ ਇਹ ਤੇ ਢੇਰ ਸਾਰੇ ਫਲੇਵਰ ਨੇ ਹੈ ਕਾਨੂੰਨ ਵਿੱਚੋਂ ਕੀ ਦਾ ਕੀ ਪੈ ਨਿਕਲਦਾ ਹੈ ਜੀ ਆਫ ਕੋਰਸ ਮੈਨੇ ਆਪਕੋ ਬਤਾਇਆ ਨਾ ਇਹ ਮੇਰੀ ਆਵਾਜ਼ ਐਸੀ ਨਹੀਂ ਹੈ ਮੈਂ ਨਿਕਾਲਤੀ ਹੂੰ ਸੇ ਆਵਾਜ਼ ਓ ਵੈਰੀ ਨਾਈਸ ਨਾਈਸ ਟੂ ਮੀਟ ਯੂ ਹੈਪੀ ਬਰਥਡੇ ਟੂ ਯੂ ਸੇਮ ਟੂ ਯੂ ਔਰ ਤੁਸੀਂ ਕੁਛ ਖਾਣੀ ਪੀਣੀ ਕਿਉਂਕਿ ਕਾਨੂੰਨ ਨੂੰ ਜਿੰਨੀ ਦੇਰ ਤੱਕ ਕੁਛ ਹੈ ਲਾਵੀਏ ਨਾ ਉਤਨੀ ਦੇਰ ਹੱਥੀ ਨਹੀਂ ਆਉਂਦਾ ਜੀ ਇਹ ਉਹ ਕਾਨੂੰਨੀ ਹੈ ਕਾਨੂੰਨ ਬੜਾ ਅੱਛਾ ਹੋ ਗਿਆ ਜਦ ਸੇ ਹਕੂਮਤ ਆਈ ਹੈ ਨਾ ਚੇਂਜ ਹੋ ਗਈ ਹਾਲਾਤ ਬੜੇ ਅੱਛੇ ਹੋ ਗਏ ਅੱਛਾ ਹਾਂਜੀ ਤੇ ਚੈਨਲ ਦੇ ਕਿਉਂ ਨਹੀਂ ਹੁੰਦੇ ਇਹ ਮੁੱਸੇ ਕੀ ਪੁੱਛ ਰਹੇ ਆ ਮੈਂ ਐਸੇ ਹਾਸੇ ਤੋਂ ਗੱਲ ਕੀਤੀ ਏ ਪੈਸੇ ਜਿਹਾ ਲੱਭ ਰਹੇ ਨੇ ਮਗਰ ਕੀ ਕਹਿ ਸਕਦੇ ਬਾਤ ਤਾਂ ਸੱਚ ਹੈ ਹੌਲੀ ਮਗਰ ਬਾਤ ਹੈ ਰਸਵਾਈ ਕੀ ਕੋਈ ਗੱਲ ਨਹੀਂ ਆਪਕਾ ਸਟਾਈਲ ਮੈਨੂੰ ਬੜਾ ਅੱਛਾ ਲੱਗਦਾ ਹੈ ਬੜੀ ਆਪ ਖੁੱਲ ਕੇ ਬਾਤ ਕਰਤੇ ਹੈ ਬੜੀ ਸਟ੍ਰੇਟ ਫਾਰਵਰਡ ਬਾਤ ਕਰਤੇ ਹੈ ਕੋਈ ਰੋਲਾ ਹੀ ਨਹੀਂ ਆਪਣੇ ਮਸੇਰ ਜੀ ਹੋਏ ਬੜ ਮਸੇਰਾਂ ਨਾਲ ਐਵੇਂ ਗੱਲ ਹੋਣੀ ਚਾਹੀਦੀ ਆਪ ਬਤਾਏ ਨਾ ਆਪਕੋ ਖਬਰਦਾਰ ਕੀ ਸਭ ਤੋਂ ਅੱਛੀ ਬਾਤ ਕੀ ਲੱਗਦੀ ਹੈ ਇਹਨਾਂ ਦੀ ਸਾਰਿਆਂ ਤੋਂ ਚੰਗੀ ਤੇ ਅਥੈਂਟਿਕ ਤੇ ਵੱਖਰੀ ਗੱਲ ਜਿਹੜੀ ਮੈਨੂੰ ਉਹ ਇਹ ਲੱਗਦੀ ਹੈ ਬਈ ਟੀਮ ਦਾ ਆਪਸ ਵਿੱਚ ਪਿਆਰ ਬੜਾ ਹੈ ਔਰ ਟੀਮ ਇੰਜ ਰਹਿੰਦੀ ਹੈ ਜਿਵੇਂ ਇੱਕ ਘਰ 'ਚ ਰਹਿੰਦੇ ਘਰ 'ਚ ਪਏ ਭਾਂਡੇ ਵੀ ਖੜਕ ਪਾਉਂਦੇ ਨੇ ਉਹ ਖੜਕਦੇ ਨੇ ਸਿਰਫ ਅਯੂਬ ਮਿਰਜ਼ੇ ਹੋਰੀ ਅਤੇ ਦੂਏ ਗੰਜ ਗਲੋਲੂਰੀ ਬਾਕੀ ਇਹ ਕਿ ਦੂਜਾ ਸੈਟਅਪ ਜਿਹੜਾ ਨਾ ਬੜਾ ਵਧੀਆ ਇਹਨਾਂ ਦਾ ਆਪਸ 'ਚ ਪਿਆਰ ਬੜਾ ਮੈਨੂੰ ਇਹ ਹੀ ਦੁਆ ਵੀ ਮੇਰੀ ਵੀ ਅੱਲਾ ਇਹਨਾਂ ਨੂੰ ਐਵੇਂ ਹੱਸਦਿਆਂ ਵਸਦਿਆਂ ਰੱਖੇ ਲਓ ਅਗਲੀ ਜਿਹੜੀ ਗੱਲ ਚਸਕੂਟੇ ਵਾਲੀ ਏ ਉਹ ਤਾਂ ਆਪਾਂ ਸਿਰ ਤੇ ਆਏ ਪਏ ਅਸਲਾਮੁਅਲੈਕਮ ਬੋਲ ਸਲਾਮ ਬਈ ਕੀ ਹਾਲ ਏ ਜਨਾਬ HSO ਸਾਹਿਬ ਕੀ ਹਾਲ ਏ ਓਏ ਐਸਐਚ ਹੁੰਦਾ ਨਮਰਾ ਦਾ HSO ਕੀ ਹੁੰਦਾ ਮਾਫ ਕਰਨਾ ਅਸਲ ਤੁਹਾਡਾ ਪਿੰਡਾ ਵੱਡਾ ਨਾ ਮੈਂ ਕਿਹਾ ਵੱਡਾ ਹੀ ਉਹਦਾ ਦੇ ਛੜੀਏ ਤੁਹਾਨੂੰ SHO ਹਾਂ ਉਹ HSO ਸਾਹਿਬ ਗੱਲ ਏ ਵੀ ਅਸਲ ਦੇ ਵਿੱਚ ਨਾ ਤੁਹਾਡਾ ਮੈਂ ਬੜਾ ਮਸ਼ਹੂਰ ਹਾਂ ਵੀ ਤੁਸੀਂ ਥੋੜ੍ਹਾ ਜਿਹਾ ਟਾਈਮ ਦਿੱਤਾ ਆਪਣੇ ਥਾਣੇ ਦੇ ਵਿੱਚ ਸਾਨੂੰ ਇਹ ਵੇਖ ਲਓ ਹਾਲਾਂਕਿ ਤੁਹਾਡੇ ਤੋਂ ਥੋੜ੍ਹਾ ਪਰੇ ਹੋ ਜਾਣਾ ਥੁੱਕਾਂ ਤੇ ਨਾ ਸੁੱਟਣਾ ਉੱਤੇ ਅੱਛਾ ਥੁੱਕਾਂ ਆ ਰਹੀਆਂ ਪਰੇ ਹੋ ਜਾਣਾ ਤੇ ਕੋਈ ਕੈਦੀ ਸ਼ਾਦੀ ਵੀ ਫਤਿਆ ਕਿਵੇਂ ਵਿਹਲੇ ਬੈਠੇ ਹੋ ਨਹੀਂ ਸਾਰੇ ਗਏ ਨੇ ਜ਼ਰਾ ਹਵਾਲਾਤ ਤੋਂ ਕੱਟ ਕੇ ਨਾ ਸਾਰੇ ਜੇਲ੍ਹ ਭੇਜੇ ਨੇ ਅੱਛਾ ਹਾਂ ਅੱਜ ਕੱਲ੍ਹ ਇਨਸ਼ਾਅੱਲਾ ਕੋਈ ਹੋਰ ਦੋ ਚਾਰ ਆ ਜਾਣਗੇ ਅੱਛਾ ਹੋਰ ਦੋ ਅੱਲਾ ਖੈਰ ਮੈਨੂੰ ਨਾ ਫਾਤ ਲਵਿਆ ਤੁਹਾਡੀ ਮਿਹਰਬਾਨੀ ਨਜ਼ਰਾ ਬੱਟੀ ਮਸੇ ਮਸੇ ਹੀ ਆਇਆ ਨਹੀਂ ਨਹੀਂ ਇਹੋ ਜਿਹੀ ਚੀਜ਼ਾਂ ਸੀ ਨਹੀਂ ਫਾਤਦੇ ਹਾਂਜੀ ਇਨਸਾਨ ਖੜੋਤਾ HSO ਸਾਹਿਬ ਕੀ ਹੋ ਗਿਆ ਤੁਹਾਨੂੰ ਓਏ ਚੱਕਾ ਚੁੱਕ ਨਹੀਂ ਆਉਂਦਾ ਹਾਂਜੀ ਚੁੱਕੋ ਸਿੱਧੀ ਤਰ੍ਹਾਂ ਮਾਫੀ ਚਾਹਨ ਮਾਫੀ ਚਾਹਨਾ ਜੀ ਜ਼ੁਬਾਨ ਤੇ ਨਹੀਂ ਚੜਦਾ ਪਿਆ ਅਸਲ ਵੇਖ ਕੇ ਤੁਹਾਨੂੰ ਖੁਸ਼ੀ ਐਡੀ ਹੋਈ ਪਈ ਹੈ ਯਕੀਨ ਕਰੋ ਅੱਛਾ ਇਹ ਦੱਸੋ ਵੀ ਤੁਹਾਨੂੰ ਆੜੂ ਦਾ ਕੀ ਰੋਲ ਹੈ ਆੜੂ ਕਿਉਂ ਆਂਦੇ ਨੇ ਉਹਨੇ ਉਹ ਤੇ ਆਪਣੀ ਗੱਲ ਕਰ ਹੈ ਆਪਣੀ ਗੱਲ ਕਰਨਾ ਤੂੰ ਕਿਧਰ ਆੜੂ ਵਾਲੇ ਪਾਸੇ ਕਿਧਰ ਚਲ ਗਿਆ ਉਹ ਮੈਂ ਆਂਦਾ ਵੀ ਆ ਮਸੇਰ ਜਿਹੜੇ ਸਾਰੇ ਵੇਖਣ ਵਾਲੇ ਨਾ ਉਹਨਾਂ ਦੇ ਜ਼ਿਹਨ 'ਚ ਗੱਲ ਹੈ ਬਈ ਕਮਾਲ ਗੱਲ ਬਣੀ ਪਈ ਹੈ ਵਿੱਚ ਪ੍ਰੋਗਰਾਮ ਤੇ ਤੁਹਾਨੂੰ ਆੜੂ ਆੜੂ ਧੱਕੋ ਧੱਕ ਹੋਈ ਹੁੰਦੀ ਮੇਰੇ ਜਿਹੜੇ ਹੋਸਟ ਨੇ ਜਿਹੜੇ ਆਫਤਾਬ ਇਕਬਾਲ ਸਾਹਿਬ ਹਾਂ ਵੱਡੇ ਭਾਈ ਜੀ ਆਫਤਾਬ ਇਕਬਾਲ ਉਹ ਯਾਰ ਤੁਹਾਡੇ ਵੱਡੇ ਭਾਈ ਹੋਣਗੇ ਨਾ ਸਾਡੇ ਤੇ ਬੱਚਾ ਹੈ ਭਾਈ ਆਪਣਾ ਛੋਟਾ ਅੱਛਾ ਅੱਛਾ ਹਾਂ ਅਸੀਂ ਬੜੇ ਪਿਆਰ ਕਰਦੇ ਉਹਨਾਂ ਉਹ ਉਹਨਾਂ ਨੇ ਨਾਂ ਰੱਖਿਆ ਸੀ ਕਿ ਚਲੋ ਕੋਈ ਗੱਲ ਨਹੀਂ ਅਸੀਂ ਕੋਈ ਚਲੋ ਚੱਲਣ ਦਿਓ ਆ ਚੱਲਣ ਦਿਓ ਆੜੂ ਆੜੂ ਤੇ ਫੇਰ ਕੀ ਹੋਇਆ ਲੇਕਿਨ ਕੋਈ ਮਸਲਾ ਨਹੀਂ ਅਸੀਂ ਤੁਹਾਡੇ ਤੱਕ ਹਵਾਲਾ ਦੇਖ ਰਹੇ ਹਾਂ ਵਿਹਲੀ ਪਈ ਹਾਂ ਪਹਿਲਾ ਬੰਦਾ ਤੂੰ ਹੋਏਗਾ ਇੱਥੇ ਬਿਸਮਿਲ੍ਲਾ ਰਾਣ ਦੇ ਤੁਹਾਡੀ ਮਿਹਰਬਾਨੀ ਤੁਸੀਂ ਵੱਡੇ ਆਉਦੇ ਜੀ ਅੱਲਾ ਕਰਨਾ ਤੁਹਾਡੇ ਫੁੱਲ ਵੱਧ ਜਾਣੇ ਨੇ ਇਹ ਫੁੱਲ ਵੱਧ ਜਾਣੇ ਇਨਸ਼ਾਅੱਲਾ ਤਾਲਾ ਹਾਂਜੀ ਨਾ ਵਧੇ ਤੇ ਇੱਥੇ ਮੈਂ ਦੋ ਗੋਭੀ ਦੇ ਰੱਖ ਛੜਨੇ ਨੇ ਲੱਖ ਲਾਨਤ ਤੇਰੇ ਤੇ ਮਾਫੀ ਚਾਹਨਾ ਜੀ ਔਰ ਅਗਲੀ ਗੱਲ ਮਸੇਰਾ ਉਹ ਇਸ ਪਾਸੇ ਤੇ ਜਿਹੜਾ ਚਸਕੂਟਾ ਆਇਆ ਹੀ ਆਇਆ ਜਿਹੜੇ ਹਜੇ ਲੈਜੈਂਡ ਫਨਕਾਰ ਤੇ ਜਿਹੜੇ ਮੈਂ ਨਾ ਵਧੀਆ ਵਧੀਆ ਯਕੀਨ ਕਰੋ ਜਿਨ੍ਹਾਂ ਨੂੰ ਮੈਂ ਖੁਦ ਜ਼ਾਤੀ ਤੌਰ ਤੇ ਨਜ਼ਰਾ ਬੱਟੀ ਅੰਦਰੂ ਕਰਕੇ ਪਿਆਰ ਕਰਦਾ ਹੈ ਉਹ ਤੁਹਾਡੇ ਸਾਹਮਣੇ ਆ ਵੇਖੋ ਜੀ ਅਸਲਾਮੁਅਲੈਕਮ ਵਾਲੇਕਮ ਸਲਾਮ ਲਓ ਕਿਉਂ ਵਾਲੇਕਮ ਸਲਾਮ ਜੀ ਚਾਸ ਆਈ ਹੈ ਕਿ ਨਹੀਂ ਚਲੀ ਓਟ ਦੀ ਬੋਲੀ ਇੰਜ ਦੀ ਏ ਹੋਰ ਨਜ਼ਰਾ ਕੀ ਹਾਲ ਠੀਕ ਠਾਕ ਜੀ ਬਿਸਮਿਲ੍ਲਾ ਭਾਈ ਜਾਨ ਦੁਆ ਠੀਕ ਨਹੀਂ ਦੁਆਵਾਂ ਕਰਦੇ ਪਿੱਛੇ ਸਭ ਖੈਰ ਏ ਖੈਰ ਮੇਰੇ ਜੀ ਹੋਰ ਸੁਣਾ ਆ ਪਿੱਛੇ ਕੌਣ ਏ ਕੌਣ ਪਿੱਛੇ ਕਿਹਦੇ ਪਿੱਛੇ ਕੌਣ ਏ ਪਿੱਛੇ ਬਾਲ ਬੱਚਿਆਂ ਦਾ ਪੁੱਛਿਆ ਵੀ ਉਹ ਠੀਕ ਠਾਕ ਅੱਜ ਖੈਰ ਨਾ ਥਾਣੇ ਆਣ ਉਹ ਜੀ ਇੱਕ ਮਸਲਾ ਬਣ ਗਿਆ ਨਿੱਕਾ ਜਿਹਾ ਉਸ ਵਾਸਤੇ ਅੱਛਾ ਜੀ ਤੇ ਉਹ ਮੈਂ ਕਿ ਮੱਥੇ ਲੱਗ ਲਵੀਏ ਅੱਗੂ ਅੱਲਾ ਕੀਤਾ ਤੁਹਾਡੇ ਨਾਲ ਮੁਲਾਕਾਤ ਬੜੇ ਦਿਆਂ ਤੋਂ ਤਰਸੇ ਪੈਣ ਮਸੇਰ ਵੀ ਆਂਦੇ ਪੈਣ ਵੀ ਉਹ ਨਾਸਰ ਚਨਿਓਟੀ ਸਾਹਿਬ ਨੂੰ ਕਦੀ ਮੱਥੇ ਲਵਾਓ ਸਾਰੇ ਮਸੇਰਾਂ ਨੂੰ ਮੁਲੇਰਾਂ ਨੂੰ ਸਾਰਿਆਂ ਨੂੰ ਸਲਾਮ ਸਾਡਾ ਵਾਹ ਹਾਂ ਜੀ ਤੇ ਨਜ਼ਰਾ ਬੱਟੀ ਵੇਖ ਲਓ ਤੁਹਾਡਾ ਸਾਹਮਣੇ ਆਪਣੇ ਇਲਾਕੇ ਦਾ ਬੱਚਾ ਹੈ ਜੀ ਆ ਕਿਉਂ ਨਹੀਂ ਇਹਦੇ ਨਾਲ ਪਿਆਰ ਕਰਿਆ ਕਰੋ ਜਿਨੇ ਵੇਖਣ ਵਾਲੇ ਹੋ ਅੱਲਾ ਖੈਰ ਅੱਲਾ ਇਹੋ ਗੱਲ ਹੀ ਤੁਹਾਡੀ ਚਾਹੀਦੀ ਆਈ ਤੇ ਮਸੇਰਾਂ ਨੂੰ ਵੀ ਹੁਣ ਮੇਰੇ ਖਿਆਲ ਨਾਲ ਫੁੱਲ ਚ ਅੱਲਾ ਆਪਸ ਦੀ ਗੱਲ ਤੁਸੀਂ ਦੱਸੋ ਕਿ ਆੜੂ ਦਾ ਕੀ ਰੋਲ ਹੈ ਇਹ ਆੜੂ ਤਾਂ ਪਤਾ ਮਸਲਾ ਕੀ ਹੈ ਕੀ ਅਸਲ ਤੇ ਨਾ ਇਹ ਕੌਣ ਨਜ਼ਰਾ ਬੱਟੀ ਕੌਣ ਹੈ ਜੀ ਹਵਾਲਾ ਚ ਦੇ ਦਈਏ ਨਹੀਂ ਨਹੀਂ ਕਿਹੜਾ ਹੈ ਸਾਹਿਬ ਦਾ ਫੋਨ ਕਹਿੰਦੀ ਹਵਾ ਓਏ ਕਿੱਧਰ ਗਏ ਨਜ਼ਰੇ ਬੱਟੀ ਅੰਦਰ ਚੱਲ ਅੰਦਰ ਪੁੱਤਰ ਬੰਦ ਕਰ ਮੈਂ ਗੱਲ ਤਾਂ ਸੁਣਾ ਉਹਨਾਂ ਨੇ ਨਾ ਬੱਸ ਪਿੱਛੋਂ ਫੋਨ ਤੇ ਪਤਾ ਨਾ ਵੱਡੇ ਸਾਹਿਬ ਤੇ ਉਤੋਂ ਐਲਾਨ ਹੋ ਜਾਵੇ ਨਾ ਤੇ ਮਾਂ ਨਾਲ ਅਸੀਂ ਕਿਦਨ ਛੱਡਦੇ ਨੇ ਆ ਹੁਣ ਤਾਂ ਤੁਹਾਡੇ ਇਲਾਕੇ ਦੀ ਗੱਲ ਆ ਇਹ ਕਹਿੰਦਾ ਇਲਾਕਾ ਹੈ ਕਿ ਨਾ ਆ ਬਾਊ ਇਨਸ਼ਾਅੱਲਾ ਤੂੰ ਇੱਥੇ ਹੀ ਰਹਿ ਸੇ ਹੁਣ ਤਾਂ ਤੁਹਾਡੀ ਮੇਰੀ ਗੱਲ ਬਾਕੀ ਪ੍ਰੋਗਰਾਮ ਦੇ ਸਾਰੇ ਨੇ ਨਾ ਇਹ ਤੂੰ ਅੰਦਰ ਹੀ ਕਰਨੇ ਨਜ਼ਰਿਆ ਇੱਥੇ ਹੀ ਲਓ ਜਨਾਬ ਵੇਖ ਰਹੇ ਤੁਸੀਂ ਨਜ਼ਰਾ ਬੱਤੀ ਅੰਦਰ ਹੋ ਗਿਆ ਤੇ ਇਨਸ਼ਾਅੱਲਾ ਤਾਲਾ ਇਹ 2 ਸਾਲ ਬਾਹਰ ਨਹੀਂ ਆਉਂਦਾ ਅੱਲਾ ਖੈਰ ਕੇ ਘਰ ਕਿਤੇ ਨਾ ਬਾਹਰ ਆ ਸਕਦਾ ਅਗਰ ਪਲੇਟਲੈਸ ਘਟ ਜਾਵਣ ਨਾ ਫਿਰ ਬਾਹਰ ਆ ਸਕਦਾ
ਚਨਿਓੜ ਦਾ ਬੰਦਾ ਉਸ ਵੀ ਆਖਿਆ ਵੀ ਮੈਂ ਨਹੀਂ ਚੜ੍ਹਨਾ, ਲਓ ਮਸੇਰਾ ਹੋ ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨਾਂ ਦਾ ਵੀ ਆਪੇ ਹੀ ਪਤਾ ਕਰੋ ਮੈਂ ਤਾਂ ਫਤੀ ਗਿਆ। ਨਜ਼ਰਾ ਭੱਟੀ ਡੁਗਡੁਗੀ ਚੈਨਲ ਲਾਹੌਰ ਬਾਈ HSO।